Subscribe her Phone Mola channel. Press the bell icon for notification. कुछ नहीं बल्कि सारे गलत हो गया। एक्चुअली तुसी गलत चीज इस्तेमाल कर रहे हो। ए देखो अभी ठीक होना। ओके थैंक यू सर, आगे मैं अभी काम कर लूंगी। सर सोबिया बड़ी सही लड़की है। वेरी गुड। हाँ भाई सुल्तान, तेरा कंप्यूटर कैसा काम कर रहा है? सर मेरा कंप्यूटर तो ठीक हो गया है, फिलहाल खास तक नहीं आया। अच्छा अच्छा हाँ, वो मेरे ख्याल आज या कल आ जाएगा। हाँ प्रवीण, तुसी कितना कुछ सीख लिया? सर कोशिश तो कर रही हूँ, आ ही जाएगा। हाँ हाँ क्यों नहीं, यकीनन सीखोगे। भाई अपना काम हम खत्म करो, तुम्हारी क्लास का टाइम खत्म हो गया है। मैडम प्लीज थोड़ी देर और। नहीं सोफिया, बाकी काम कल कर लेना। मैं कंप्यूटर सेंटर बंद करके फरहान स्कूल लेने भी जाना है। ओके मैडम ठीक है, बच्चे की करो जल्दी करो। सी हूं तो गए नहीं मिस्टर अहेल, हूं चले भी जाओ, छुट्टी हो गई है। तुसी हमेशा अपने आप कंप्यूटर सेंटर की मालक ते प्रिंसिपल ही समझा, ते मैनू एक टीचर और रोग नाल ही गल कर दियो, कदी कजन समझ के भी गल कर लिया करो। अच्छा कजन साहब ताड़ी बड़ी मेहरबानी, हूं तशरीफ ले जाओ। सानू ताड़ी इन्नी इज्जत अफजाई की भी लोड़ नहीं, असी चले जाने हैं। खुदा हाफिज। खुदा हाफिज। सलमान बेटा। जी पापा। बेटा तू शादी ते जाने तैयार हो गए? यस पापा। ए फरहान किथे, उन्हें शादी ते नहीं जाना? वो ते अपनी पुप्पो सानिया नाल सैर करने चला गया। मैं बहुत कह कि शादी ते जाना है, कहन लगा मैं ते पुप्पो नाल जावांगा। भाई वो पुप्पो दा पुत्र बन गया, ओदी मर्जी। फरनास ये शादी मेरे दोस्ती बेटी दी, असी नवे दुल्हा दुल्हन नु घर इनवाइट करना है डिनर ते। घर विच कोई जगह ना? प्रॉपर ड्राइंग रूम ना प्रॉपर डाइनिंग रूम, ते थलवा पोर्शन ते सानिया ने अकेडमी बना छड़िया है। तुसी इस तरह करो कि उन्हां नु किसी होटल विच इनवाइट कर लो। मम्मी दोस्त भी इत्थे आंदे ने ते मैनू शर्म आंदी है, बस ये कोई बड़ा। ओ बेटा बेटा मैं ते एक गल कई बारी तेरे पापा नू कह चुकी हूं, पर इन्हां नू ते सानिया ते ओदी अकेडमी दा बड़ा ही ख्याल है। फरनास अम्मी अबू जिंदा होंदे ते फिर कोई फिक्र नहीं सी, हुण असी ओदा ख्याल करना है ना। चलो देर हो रही है, चलो मैं तैयार हूं। चलो चलो बेटा चलो। बड़ा ही मजा आया, बड़ी लंबी सैर की थी। ऐसी दीदी जी बाहर दो लड़के हैं दाखले नहीं, उन्होंने बिठा मैं बुलानी हूं। सानिया तुसी कदों तक फरहान नाल जिंदगी गुजारोगे?
ਤੁਸੀਂ ਆਪਣਾ ਘਰ ਵਸਾਉਣ ਦੇ ਬਾਰੇ ਕਿਉਂ ਨਹੀਂ ਸੋਚਦੇ? ਤੁਸੀਂ ਇਸਲਾਮਾਬਾਦ ਜਾਣਾ ਸੀ, ਕਦੋਂ ਜਾਓਗੇ? ਮੈਂ ਜਦੋਂ ਵੀ ਇਸ ਮੌਜੂ ਤੇ ਗੱਲ ਕੀਤੀ ਹੈ ਤੁਸੀਂ ਗੱਲ ਹੀ ਬਦਲ ਜਾਂਦੇ ਹੋ। ਆਖਿਰ ਤੁਸੀਂ ਅਵਾਇਡ ਕਿਉਂ ਕਰਦੇ ਹੋ? ਮੇਰੇ ਕੋਲ ਤੁਹਾਡੀ ਇਸ ਗੱਲ ਦਾ ਕੋਈ ਜਵਾਬ ਨਹੀਂ। ਤੁਸੀਂ ਮੈਨੂੰ ਇਸ ਕਾਬਲ ਹੀ ਨਹੀਂ ਸਮਝਦੇ ਕਿ ਆਪਣੇ ਦਿਲ ਦੀ ਗੱਲ ਮੇਰੇ ਨਾਲ ਡਿਸਕਸ ਕਰੋ। ਨਹੀਂ ਰਹੀ ਇਹ ਗੱਲ ਨਹੀਂ, ਤੁਸੀਂ ਮੇਰੇ ਕਜ਼ਨ ਹੋ, ਬਚਪਨ ਤੋਂ ਸਾਡੇ ਨਾਲ ਹੋ, ਹਮੇਸ਼ਾ ਮੇਰਾ ਇੰਨਾ ਖਿਆਲ ਰੱਖਿਆ ਹੈ। ਹਾਲਾਂਕਿ ਤੁਹਾਡਾ ਆਪਣਾ ਬੜਾ ਅੱਛਾ ਬਿਜ਼ਨਸ ਹੈ, ਫਿਰ ਮੇਰੇ ਕਹਿਣ ਤੇ ਕੁਝ ਟਾਈਮ ਮੇਰੇ ਕੰਪਿਊਟਰ ਸੈਂਟਰ ਨੂੰ ਵੀ ਦੇ ਰਹੇ ਹੋ। ਲੇਕਿਨ ਤੁਹਾਡੇ ਕੋਲ ਜ਼ਰਾ ਵੀ ਟਾਈਮ ਨਹੀਂ ਕਿ ਤੁਸੀਂ ਮੇਰੀ ਗੱਲ ਦੇ ਬਾਰੇ ਸੋਚੋ। ਆਪਣਾ ਘਰ, ਆਪਣੇ ਬੱਚੇ, ਆਪਣਾ ਸਾਥੀ, ਇਹ ਸਭ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਨੇ। ਇਹਨਾਂ ਦੇ ਬਗੈਰ ਜ਼ਿੰਦਗੀ ਦੀ ਕੋਈ ਖੁਸ਼ੀ ਸੱਚੀ ਖੁਸ਼ੀ ਨਹੀਂ, ਸਿਰਫ ਬਹਿਲਾਵਾ ਹੈ। ਇਹ ਚੀਜ਼ਾਂ ਇੰਨੀ ਜ਼ਰੂਰੀ ਨੇ ਤੇ ਆਪਣਾ ਘਰ ਵਸਾ ਲਵੋ। ਮੈਂ ਤੇ ਆਪਣੇ ਨਿੱਕੇ ਬੇਟੇ ਫਰਹਾਨ ਨਾਲ ਸੱਚਮੁੱਚ ਬੜੀ ਖੁਸ਼ ਹਾਂ। ਸਾਨੀਆ, ਮੇਰੀ ਇੱਕ ਗੱਲ ਯਾਦ ਰੱਖੀ, ਚਿੜੀ ਵੀ ਜਦੋਂ ਆਪਣਾ ਆਲਣਾ ਬਣਾਉਂਦੀ ਹੈ ਤੇ ਕਿਸੇ ਮਜ਼ਬੂਤ ਸ਼ਾਖ ਤੇ ਬਣਾਉਂਦੀ ਹੈ। ਫਰਹਾਨ ਤੇਰਾ ਆਪਣਾ ਬੇਟਾ ਨਹੀਂ, ਭਤੀਜਾ ਹੈ। ਮੇਰਾ ਉਹਦਾ ਰਿਸ਼ਤਾ ਬੜਾ ਮਜ਼ਬੂਤ ਹੈ ਰਾਹੀਲ, ਪਲੀਜ਼ ਮੈਨੂੰ ਇਸ ਤਰ੍ਹਾਂ ਦੇ ਮਸ਼ਵਰੇ ਨਾ ਦਿਓ। ਅੱਛਾ, ਮੈਂ ਦਫ਼ਤਰ ਵੀ ਜਾਣਾ। ਖੁਦਾ ਹਾਫਿਜ਼। ਬੱਚੇ, ਆਪਣਾ ਸਾਥੀ, ਇਹ ਸਭ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਨੇ। ਇਹਨਾਂ ਦੇ ਬਗੈਰ ਜ਼ਿੰਦਗੀ ਦੀ ਕੋਈ ਖੁਸ਼ੀ ਸੱਚੀ ਖੁਸ਼ੀ ਨਹੀਂ, ਸਿਰਫ ਬਹਿਲਾਵਾ ਹੈ। ਸ਼ਾਇਦ ਤੇਰਾ ਖਿਆਲ ਦਰੁਸਤ ਹੋਵੇ, ਮੇਰਾ ਦਿਲ ਤੇਰੀਆਂ ਗੱਲਾਂ ਨੂੰ ਨਹੀਂ ਮੰਨਦਾ। ਮੇਰਾ ਦਿਲ ਤੇ ਬਚਪਨ ਤੋਂ ਹੀ ਅਣਜਾਣੇ ਖੌਫ ਵਿੱਚ ਘਿਰਿਆ ਹੈ। ਜਿਹਨੂੰ ਤੂੰ ਖੁਸ਼ੀ ਕਹਿਣਾ, ਮੈਂ ਤੇ ਉਹਨੂੰ ਦੁੱਖ, ਡਰ ਤੇ ਗੁਲਾਮੀ ਦੇ ਰੂਪ ਚ ਵੇਖਿਆ। ਮੇਰੀ ਅੰਮੀ ਦਿਨ ਰਾਤ ਅੱਬੂ ਦੀ ਖਿਦਮਤ ਕਰਦੀ ਸੀ, ਪਰ ਅੱਬੂ ਨਿੱਕੀ ਨਿੱਕੀ ਗੱਲ ਤੇ ਨਾਰਾਜ਼ ਹੋ ਕੇ ਅੰਮੀ ਦੀ ਜ਼ਿੰਦਗੀ ਨੂੰ ਅਜ਼ਾਬ ਬਣਾ ਛੱਡਦੇ ਸਨ। ਹਾਲਾਂਕਿ ਮੈਂ ਸੁਣਿਆ ਅੱਬੂ ਨੇ ਅੰਮੀ ਨੂੰ ਪਸੰਦ ਕਰਕੇ ਸ਼ਾਦੀ ਕੀਤੀ ਸੀ, ਪਰ ਸਾਰੀ ਮੁਹੱਬਤ ਸ਼ਾਦੀ ਦੇ ਬਾਅਦ ਹੁਕਮਰਾਨੀ ਬਣ ਗਈ, ਖਾਵਨ ਦੀ ਹੁਕਮਰਾਨੀ। ਅੱਜ ਮੈਂ ਅੰਮੀ ਵੱਲ ਜਾਣਾ, ਬੜੇ ਦਿਨ ਹੋ ਗਏ ਉਹਨਾਂ ਨੂੰ ਮਿਲਿਆ ਹੋਇਆ, ਅਜੇ ਉਹਨੇ ਮੈਨੂੰ ਸੱਦਿਆ। ਜਦੋਂ ਵੇਖੋ ਅੰਮੀ ਵੱਲ ਜਾਣਾ, ਅੰਮੀ ਨੇ ਸੱਦਿਆ, ਸੇਲੀ ਵੱਲ ਜਾਣਾ। ਉਹ ਇਸ ਘਰ ਚ ਧਿਆਨ ਦੇ, ਹੁਣ ਉਸ ਘਰ ਦਾ ਖੇੜਾ ਛੱਡ ਦੇ, ਇਸ ਘਰ ਨੂੰ ਸੰਭਾਲ ਧਿਆਨ ਤਾਂ। ਨਾਲੇ ਆਪਣੀ ਅੰਮੀ ਨੂੰ ਦੱਸ ਦੇ ਕਿ ਮੇਰੀ ਮਰਜ਼ੀ ਤੋਂ ਬਗੈਰ ਤੂੰ ਹੁਣ ਕਿਧਰੇ ਨਹੀਂ ਜਾ ਸਕਦੀ। ਅੱਛਾ ਭਲਾ ਤੇ ਮੈਂ ਘਰ ਨੂੰ ਸੰਭਾਲਿਆ ਹੋਇਆ, ਤੁਸੀਂ ਤੇ ਮੈਨੂੰ ਆਪਣਾ ਪਾਬੰਦ ਹੀ ਕਰਕੇ ਰੱਖ ਦਿੱਤਾ। ਸ਼ਾਦੀ ਤੋਂ ਪਹਿਲੇ ਤੇ ਬੜਾ ਕਹਿੰਦੇ ਸੀ ਤੂੰ ਮੇਰੀ ਮੁਹੱਬਤ ਏ, ਚਾਹਤ ਏ, ਪਰ ਹੁਣ ਤੇ ਇੰਜ ਲੱਗਦਾ ਹੈ ਕਿ ਮੈਂ ਤੁਹਾਡੀ ਨੁਕਰਾਨੀ ਆ, ਸਿਰਫ ਨੁਕਰਾਨੀ। ਬਸ ਬਸ ਬਸ, ਭੁੱਲ ਜਾ ਉਸ ਵੇਲੇ ਨੂੰ, ਉਹ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਸਨ, ਹੁਣ ਦੀਆਂ ਗੱਲਾਂ ਕਰ।
ہوں اس گھر چ صرف میرا حکم چلے گا اور میری مرضی تو بغیر تو کدھر جا سکنی ہے نہ آ سکنی ہے سمجھیے تھوڑے نہ شادی کروں تو چنگا سی میں شادی نہ کر دی کیتا چل رہا یہ خاموش ہو جا سب ماں پیو دے گھر ہی بیٹھی رہندی او مینو چپ کراندا ولاندا سمجھیے چاہ پی لو شکریہ ماسی رکھتے ہو میں پی لوں گی بی بی جی جدو تسی باہر گئے سو رائل صاحب دی برجائی آئے سن او تواڈے رشتے دی گل کر رہے سن پر مینوں انہاں دی گلاں دی زیادہ سمجھ نہیں آئی چلو چنگا یہ سمجھ نہیں آئی سمجھ کے کرنا بھی کی ہے بی بی جی میری گل منو تسی کچھ سوچ لو رائل صاحب چنگے آدمی نے چنگی طرح نصیحت کر دے پر تسی تے اپنا فیصلہ خود ہی کیتا ہے پتا ہے راہیل دی بھابی کی دس رہی سی وہ دس رہی سی کہ سانیا دے انکار دے بعد وہ کوئی دوجی کڑی ویکھ رہے نے پتہ نہیں سانیا کدوں تکر اس طرح کرتی رہے گی تے اسی بھی کدوں تکر اس طرح پابند ہو کے رہاں گے پابند کی مطلب ہے تیرا بس بہت ہو چکی تسی انہوں کہہ دو کہ اپنا گھر وساوے تے اسی بھی ہن اس گھر وچ ہو نہیں رہ سکتے سانو وڈا گھر چاہیے ٹھیک ہے میں نے احساس ہے کہ امی ابو کا پرانا گھر سارے لیے چھوٹا بھی ہے تو سارے سٹیٹس کے مطابق بھی نہیں پر اسی سانیا مجبور تو نہیں کر سکتے مجبور کرنا پائے گا اس ایکو کلی نے اسی سارے نو مصیبت وچ پا چھڈیا ہے پتوں لوکی گلاں کر دے نے کہ یتیم کڑی دے پرا تے پرجائی شادی کا خرچہ نہیں چک سکتے اسی بھی کتھے جائیے کتھے بھی جانا چاہتے ہو تسی جا سکتے ہو تسی مینوں مجبور نہیں کر سکتے تے میں تانوں پابند کرن دا حق نہیں رکھتی او سانیا اسی تینوں نال لے کے جاواں گے تسی مینوں نال لے کے نہیں جانا چاہندے ورنہ بار بار میرے تے شادی دا پریشر نہ پاندے ویسے میں خود بھی اس گھر نوں چھڈ کے تہاڈے نال نہیں جاواں گی او کیوں میرے ماں باپ کا گھر ہے میرا بچپن گزرے تھے میری یاداں نے تے پھر میں تھے اپنی اکیڈمی اسٹیبلش کر چکی ہوں جس کی وجہ تو میں تھوڑے نال نہیں جا سکتی پر سانیا تم اتنے کلی کیویں رہے نہیں میرے نال ماسی بختو ہے پرانا ملازم رحیم ہے تے میرا فرحان ہے میں کلی تو کوئی نہیں سانیا ٹھیک ہے تے کہندی پئی ہے تسیں ایدی گل من لو نا بھائی جان تھانوں بھابی دی بھی خوشی دا خیال رکھنا چاہیے ہے اپنے ہتھی دیورانی ویاہ کے لیاندی
मजा ज्यादा आंदा। देवरानी दूर दी चंगी होंदी है, जठानी नाल लड़ाइयां पाण दा मौका ते नहीं मिलदा ना। हाँ फरहान, एक ही लिखे चांद चांद और सितारा और सितारा। वाओ वेरी गुड। निर्मल तक ठीक है? वाह भी वाह, मेरा पुत्र की पढ़ता पिया फुफो को? बेटा मेरा देख फरनास, फरहान अपनी फुफो नाल कितना खुश बैठा है। वो इतना प्यार जो कर दिए दे नाल लगदा कि ये सानू हुणे भुल गया। सानिया साडे समान दा ट्रक चला गया ते हुण असीं वी चलदे हां। ठीक है भाईजान, तुहानू वड्डा घर मुबारक होवे। सानिया तू फिक्र ना कर, असीं छेती छेती इधर दा फेरा लाया करांगे ते नाले तू वी साडे आला जाया करी। जी अच्छा। सानिया तू साडे नाल नाराज ते नहीं? नहीं भाभी। तेनू नाराज होना भी नहीं चाहिए। देखना असि फरहान तेरे कोल छड़ के जा रहे हैं। अपने दिल का टुकड़ा तेरे हवाले कर दिता है। फरहान दी कोई फिक्र ना करना। फरहान ते मेरी दिल का टुकड़ा है। अच्छा वो असि नवे घर चले। अच्छा सानिया ऑफिस भाई जान। मैडम वक्त गुजरते तो पता ही नहीं चलता। देखो चार साल हो गए ने, मैं पहले इस कंप्यूटर साइंस स्टूडेंट सा ते फिर इतने टीचर हो गई ते पता नहीं कितने ही स्टूडेंट्स मेरे तो पढ़ के चले गए। हाँ चार साल, चार साल बहुत कुछ बदल गया है। पहले इतने भाई भाभी भी रहते सन। ਉਹਨਾਂ ਦਾ ਬੇਟਾ ਸੁਲੇਮਾਨ ਹੁਣ ਕਿੰਨੀ ਪੜ੍ਹਿਆ? ਉਹਨੂੰ ਕਾਕੂਲ ਅਕੈਡਮੀ ਦਾਖਲ ਕਰਾ ਦਿੱਤਾ ਹੈ। ਅੱਛਾ ਹਾਂ, ਮੈਨੂੰ ਚੇਤਾ ਹੀ ਨਹੀਂ ਰਿਹਾ। ਮੇਰਾ ਭਰਾ ਨਾ ਸਕੂਲੋਂ ਆਉਣ ਵਾਲਾ ਤੇ ਮੈਂ ਉਹਦੇ ਲਈ ਖਾਣਾ ਤਿਆਰ ਕਰ ਲਾਂ। ਜੀ ਮੈਡਮ, ਤੇ ਹੁਣ ਮੇਰੀ ਕਲਾਸ ਆਉਣ ਦਾ ਟਾਈਮ ਹੋ ਗਿਆ, ਮੈਂ ਵੀ ਜਾ ਰਹੀ ਹਾਂ। ਹਾਂ ਠੀਕ ਹੈ। ਸੈਫ ਚਾਹ ਨੂੰ ਕਿੰਨੀ ਦੇਣੀ? ਬਸ ਆਈ ਛੇਤੀ ਕਰ, ਮੈਂ ਜ਼ਰਾ ਜਲਦੀ ਜਾਣਾ। ਮੈਂ ਹੁਣੇ ਲਿਆ। ਫਰਨਾਜ਼ ਕੀ ਕਰ ਲਿਆ? ਮੈਂ ਸੁਦਾਸ ਤੇ ਬੜਾ ਕਮਜ਼ੋਰ ਕਮਜ਼ੋਰ ਵੇਖਣਾ। ਕੀ ਗੱਲ, ਖਾਣਾ ਠੀਕ ਨਾ ਖਾਂਦੀ? ਜਿਨ੍ਹਾਂ ਮਾਵਾਂ ਦੇ ਬੱਚੇ ਉਹਨਾਂ ਕੋਲੋਂ ਵਿਛੜ ਜਾਣ ਉਹ ਕਿਸ ਤਰ੍ਹਾਂ ਖੁਸ਼ ਤੇ ਸਿਹਤਮੰਦ ਨਜ਼ਰ ਆ ਸਕਦੀਆਂ ਨੇ? ਸਲਮਾਨ ਨਵਾਂ ਨਵਾਂ ਕਪੂਰ ਅਕੈਡਮੀ ਗਿਆ, ਉਹ ਐਡੀ ਛੇਤੀ ਛੁੱਟੀ ਲੈ ਕੇ ਨਹੀਂ ਆ ਸਕਦਾ। ਤੇ ਫਰਹਾਨ ਕੱਲ ਹੀ ਤਾਂ ਤੈਨੂੰ ਮਿਲ ਕੇ ਗਿਆ। ਮਿਲ ਕੇ ਗਿਆ ਨਾ, ਮੇਰੇ ਕੋਲ ਤੇ ਨਹੀਂ ਰਹਿ ਰਿਹਾ। ਮੈਂ ਆਪਣੇ ਦਿਲ ਦਾ ਟੋਟਾ ਸਾਨੀਆ ਨੂੰ ਦੇ ਤੇ ਦਿੱਤਾ ਸੀ, ਪਰ ਮੈਂ ਉਹਨੂੰ ਆਪਣੇ ਦਿਲ ਤੋਂ ਜੁਦਾ ਨਹੀਂ ਕਰ ਸਕੀ। ਉਹ ਹਰ ਲੰਮੇ ਤੇ ਹਰ ਵੇਲੇ ਮੈਨੂੰ ਯਾਦ ਆਉਂਦਾ ਰਹਿੰਦਾ ਹੈ। ਪਹਿਲੇ ਸਲਮਾਨ ਦੀ ਵਜ੍ਹਾ ਤੋਂ ਮੈਂ ਆਪਣੇ ਆਪ ਨੂੰ ਤਸੱਲੀ ਤੇ ਦਿਲਾਸਾ ਦੇ ਲੈਂਦੀ ਸੀ, ਪਰ ਹੁਣ ਉਹ ਵੀ ਚਲਾ ਗਿਆ ਤੇ ਮੈਨੂੰ ਇੰਝ ਲੱਗਦਾ ਜਿਸ ਤਰ੍ਹਾਂ ਮੇਰੀ ਜ਼ਿੰਦਗੀ ਖਾਲੀ ਹੋ ਕੇ ਰਹਿ ਗਈ। ਪਰ ਫਰਨਾਜ਼ ਹੁਣ ਕੀ ਹੋ ਸਕਦਾ? ਤੂੰ ਤੂੰ ਆਪਣੇ ਆਪ ਨੂੰ ਸਮਝਾ। ਕਿਉਂ ਨਹੀਂ ਹੋ ਸਕਦਾ? ਤੁਸੀਂ ਫਰਹਾਨ ਨੂੰ ਵਾਪਸ ਲਿਆਓ ਹਮੇਸ਼ ਲਈ। ਤੂੰ ਕੀ ਕਹਿ ਰਹੀ ਹੈ? ਅਸੀਂ ਫਰਹਾਨ ਸਾਨੀਆ ਨੂੰ ਦੇ ਚੁੱਕੇ ਹਾਂ, ਉਹਦੇ ਨਾਲ ਬੜਾ ਪਿਆਰ ਕਰਦੀ ਹੈ, ਉਹਦੇ ਬਗੈਰ ਕਿਸ ਤਰ੍ਹਾਂ ਰਹਿ ਸਕਦੀ? ਮੇਰੇ ਤੋਂ ਵੱਧ ਪਿਆਰ ਤੇ ਨਹੀਂ ਨਾ ਕਰ ਸਕਦੀ। ਉਹਦੀ ਫੁੱਫੀ ਹੈ ਤੇ ਮੈਂ ਉਹਦੀ ਮਾਂ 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 ਤੇ ਬੱਚਿਆਂ ਲਈ ਮਰ ਵੀ ਜਾਂਦੀਆਂ ਨੇ ਤੇ ਇੱਕ ਦਿਨ ਮੈਂ ਵੀ ਮਰ ਜਾਵਾਂਗੀ। ਪਰ ਫਰਨਾਜ਼ ਸਾਨੀਆ ਕੱਲੀ ਰਹਿ ਜਾਏਗੀ। ਉਹਦੇ ਕੱਲੇ ਰਹਿ ਜਾਣ ਵਿੱਚ ਸਾਡਾ ਕੀ ਕਸੂਰ ਹੈ? ਮੈਂ ਤਾਂ ਉਹਦੇ ਲਈ ਬੜੇ ਰਿਸ਼ਤੇ ਲੱਭੇ ਸੀ ਪਰ ਉਹਨੇ ਇਨਕਾਰ ਕਰ ਦਿੱਤਾ। ਤੁਸੀਂ ਉਹਦੀ ਗਲਤੀਆਂ ਦੀ ਸਜ਼ਾ ਕਦੋਂ ਤੱਕ ਮੈਨੂੰ ਦਿੰਦੇ ਰਹੋਗੇ? ਪਲੀਜ਼ ਮੇਰੇ ਫਰਹਾਨ ਨੂੰ ਲੈ ਆਓ। ਨਹੀਂ ਨਹੀਂ ਭਾਈ ਜਾਨ, ਇਹ ਤੁਸੀਂ ਕੀ ਕਹਿ ਰਹੇ ਹੋ? ਫਰਹਾਨ ਦੀ ਮਾਂ ਦੇ ਬਗੈਰ ਮਰ ਜਾਏਗੀ ਤੇ ਸਿੰਧਾ ਤਾਂ ਮੈਂ ਵੀ ਨਹੀਂ ਰਹਿਣਾ।
ਬੇਸ਼ੱਕ ਭਾਬੀ ਨੇ ਉਹਨੂੰ ਜਨਮ ਦਿੱਤਾ ਪਰ ਪਾਲਿਆ ਤਾਂ ਮੈਂ ਹੈ ਨਾ ਹਰ ਵਕਤ ਮੇਰੇ ਨਾਲ ਰਹੀ ਹੈ ਮੇਰੇ ਵਜੂਦ ਦਾ ਹਿੱਸਾ ਬਣ ਗਈ ਹੈ ਸਾਨੀਆ ਤੁਸੀਂ ਦੋਵਾਂ ਨੇ ਫਿਰ ਮੈਨੂੰ ਬੜੀ ਮੁਸ਼ਕਿਲ ਚ ਪਾ ਦਿੱਤਾ ਮੈਨੂੰ ਕੁਛ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ ਅਸਲਾਮ ਵਾਲੇਕੁਮ ਪਾਪਾ ਵਾਲੇਕੁਮ ਸਲਾਮ ਵਾਲੇਕੁਮ ਸਲਾਮ ਇਰਫਾਨ ਪੁੱਤਰ ਮੇਰੀ ਅੰਮੀ ਦਾ ਕੀ ਹਾਲ ਹੈ ਤੇਰੀ ਅੰਮੀ ਤੈਨੂੰ ਹਰ ਵਕਤ ਯਾਦ ਕਰਕੇ ਰੋਂਦੀ ਰਹਿੰਦੀ ਹੈ ਪੁੱਤਰ ਤੇ ਨਾਲੇ ਕੁਛ ਬਿਮਾਰ ਵੀ ਰਹਿੰਦੀ ਹੈ ਉਹ ਕਹਿੰਦੀ ਹੈ ਜਦੋਂ ਤੱਕ ਮੇਰਾ ਫਰਹਾਨ ਪੁੱਤਰ ਮੇਰੇ ਕੋਲ ਆ ਕੇ ਨਹੀਂ ਰਹੇਗਾ ਮੈਂ ਠੀਕ ਨਹੀਂ ਹੋਣਾ ਫਰਹਾਨ ਮੇਰੀ ਜ਼ਿੰਦਗੀ ਤੇ ਫਿਰ ਚਲੋ ਨਾ ਪਾਪਾ ਮੈਨੂੰ ਅੰਮੀ ਕੋਲ ਲੈ ਚਲੋ ਤੂੰ ਮੈਨੂੰ ਛੱਡ ਕੇ ਚਲਾ ਜਾਏਗਾ ਕਦੀ ਕਦੀ ਤੁਹਾਨੂੰ ਮੇਰੇ ਨਾਇਆ ਕਰਾਂਗਾ ਪੁੱਤੋ ਜਿਸ ਤਰ੍ਹਾਂ ਪਹਿਲੇ ਅੰਮੀ ਤੋਂ ਮਿਲਣ ਜਾਂਦਾ ਸੀ ਚਲੋ ਫੈਸਲਾ ਤੇ ਹੁਣ ਆਪੇ ਹੋ ਗਿਆ ਸਾਨੀਆ ਹੁਣ ਤੂੰ ਫਰਹਾਨ ਨੂੰ ਮੇਰੇ ਨਾਲ ਜਾਣ ਦੀ ਇਜਾਜ਼ਤ ਦੇ ਦੇ ਮੈਂ ਕੀ ਕਹਿ ਸਕਦੀ ਹਾਂ ਜਾ ਫਰਹਾਨ ਆਪਣੀ ਅੰਮੀ ਕੋਲ ਜਾ ਚਲਾ ਜਾ ਅੱਛਾ ਸਾਨੀਆ ਖੁਦਾ ਹਾਫਿਜ਼ ਸਾਨੀਆ ਮੇਰੀ ਗੱਲ ਯਾਦ ਰੱਖਿਆ ਚਿੜੀ ਵੀ ਜਦੋਂ ਆਪਣਾ ਆਲਣਾ ਬਣਾਉਂਦੀ ਹੈ ਤੇ ਕਿਸੇ ਮਜ਼ਬੂਤ ਸ਼ਾਖ ਤੇ ਬਣਾਉਂਦੀ ਹੈ ਫਰਹਾਨ ਤੇਰਾ ਆਪਣਾ ਬੇਟਾ ਨਹੀਂ ਭਤੀਜਾ ਹੈ ਮੈਨੂੰ ਹਮੇਸ਼ਾ ਇੰਝ ਲੱਗਦਾ ਸੀ ਕਿ ਮੁਹੱਬਤ ਜਿਤਾਉਣ ਵਾਲਾ ਹਰ ਸ਼ਖਸ ਸ਼ਾਦੀ ਦੇ ਬਾਅਦ ਉਸ ਤਰ੍ਹਾਂ ਦਾ ਖਾਵਨ ਬਣ ਜਾਂਦਾ ਹੈ ਜੈਸੇ ਮੇਰਾ ਪਿਓ ਸੀ ਇਹ ਕਿਉਂ ਨਹੀਂ ਸੋਚਿਆ ਕਿ ਤੁਹਾਡਾ ਭਰਾ ਸ਼ਾਹਦ ਵੀ ਖਾਵੰਦ ਹੈ ਜਿਹਨੇ ਆਪਣੀ ਬੀਵੀ ਦੀ ਮੁਹੱਬਤ ਵਿੱਚ ਆਪਣੇ ਕਾਰ ਤੇ ਆਪਣੀ ਭੈਣ ਨੂੰ ਛੱਡ ਦਿੱਤਾ ਤੇ ਆਪਣੀ ਬੀਵੀ ਦੀ ਖੁਸ਼ੀ ਦੀ ਖਾਤਰ ਭੈਣ ਨੂੰ ਪੁੱਤਰ ਦੇ ਕੇ ਖੋ ਲਿੱਤਾ ਸਾਨੀਆ ਬਾਜੀ ਇਸ ਦੁਨੀਆਂ 'ਚ ਤੁਹਾਡੇ ਆਬੂ ਵਗੈਰੇ ਖਾਵੰਦ ਬਹੁਤ ਘੱਟ ਹੁੰਦੇ ਨੇ ਤੇ ਤੁਹਾਡੇ ਭਰਾ ਵਗੈਰੇ ਬੇਸ਼ੁਮਾਰ ਮੇਰਾ ਖਿਆਲ ਹੈ ਤੂੰ ਠੀਕ ਕਹਿ ਰਹੀ ਹੈ ਹੁਣ ਬਹੁਤ ਵਕਤ ਗੁਜ਼ਰ ਗਿਆ ਮੈਂ ਵਾਪਸ ਜਾਣਾ ਚਾਹੀਦਾ ਹੈ ਅਸਲਾਮ ਵਾਲੇਕੁਮ ਰਾਹੀਲ ਤੁਸੀਂ ਕੈਸਾ ਸਰਪ੍ਰਾਈਜ਼ ਤੁਹਾਡੀ ਫੈਮਿਲੀ ਨਾਲ ਨਹੀਂ ਆਈ ਮੈਂ ਹਾਲੇ ਸ਼ਾਦੀ ਨਹੀਂ ਕੀਤੀ ਭਾਬੀ ਨੇ ਮੈਂ ਫੌਰਨ ਪਾਕਿਸਤਾਨ ਆ ਗਿਆ ਉਹ ਕਿਉਂ ਸਾਨੀਆ ਮੇਰੀਆਂ ਸਦਰਾਂ ਜ਼ਿੰਦਾ ਨੇ ਮੈਂ ਇੱਕੋ ਹੀ ਤੇ ਖਾਬ ਵੇਖਿਆ ਬਸ ਨਾਲ ਲੰਬਾ ਸੀ